इस साइड तो भी ना थोड़े थोड़े देर ना हल्के दे करना है, ट्रिमिंग ही करना जरा। भाई ना सारा ध्यान नाल सारियां छिट्टां पै गईयां ने। बड़ी तबीयत नहीं ठीक, सॉरी। मेरा तो एसी चलता रहा ना भाई। हाँ वो नहीं रहता थोड़ा। चलो कोई नहीं, लड़ाई सी मेरे भा। की गल है जी, कैंची थोड़ी बड़ी चुप रही है। भाई भैन तुहानू अगे भी रिक्वेस्ट की है, सारियां थुक्कां मेरे मूँह ते आ रही ने भाई जान। भैन तो जरा सीम होंदे ने। भैन तबीयत नहीं ठीक हैगी ओदी वजह तो सर, सॉरी माजरत। जल्दी कर दो यार भाई, तंग हो रही। ध्यान ना जरा मेरा भरा। अच्छा भाई जान भाई जी भाई मन्निया तुहाडी तबीयत नहीं ठीक, नाल दियां नूं तंग नहीं करीदा हुंदा। बराए मेहरबानी मूँह दे अगे हत्थ रख लो। तुसी एक ही तरीका कार है, तुसी कटिंग करा रहे हो, मैं भी कटिंग करा रहा। हद हो गई वैसे। पर अचानक तबीयत खराब हुई, मैं कुछ जान के नहीं की। मैं तो नहीं ना थोड़ी अचानक तबीयत खराब। गला देखो बोलिया नहीं जा रहा, जुकाम हो गया एकदम ही। तो फिर कटिंग नहीं सी करानी, डॉक्टर को चल जाना सी, गले का इलाज करा लेना सी पहले। ये जरासीम बड़े खतरनाक होंदे ने, अगले नूं बीमारी लग जाती है लाल ही। डॉक्टर को नहीं जा रहे हैं भाई। बरा हुण त्याग मेरा भरा करी जरा। ओए भाई और तेनू केड़ी ज़बान समझ आती यार? और समझ आती तेनू कि नहीं? यार विकी साहब कैसा बदतमीज आदमी है यार। भाई जल्दी कर दो, डॉक्टर को जाना है। इसकी कुर्सी बदल दो यार। तीसरी इंजेक्शन ने मेरे मुंह ते मार दी यार। जुकाम लग जाना, सानू भी कोई बीमार हो जाना यार। इन्नी नफरत चंगी नहीं होंदी भैन, मेरी तबीयत नहीं ठीक हैगी। तुसी पता नहीं किहड़े बंदे हो। नफरत मैं कदों कर रहा भाजी? मास्क मंगा लो, ला लो जो तो तुहानू पता तुहाडी तबीयत नहीं। अचानक भैन हुई है, गला देखो पक गया मेरा, सीना देखो। गला मैं कितों वे कर, गला पक गया, सीना पक गया। जल्दी कर दो भैन, तंग हो रहे ने बहुत ज्यादा। नहीं हो रहा, मैं नफीस आदमी है ने भैन, कर दो। तुसीं रुमाल रख लो मूँह दे उत्ते, तुसीं कराई जो, मैं तुहानू कुछ कह रहे? हद हो गई। ਉਹ नहीं विकी भाई मैं कदों कह रहे हैं, तुम बस ठीक है उन्होंने समझाओ कि और तू पागल तो नहीं हो रहा, तेरा दिमाग खराब हो रहा, तेन निशा ही आई नहीं यार। पता नहीं तू किसी ने पैसे देने तेन वो याद कर रहा है। हद हो गई तेरी यार। पैनाडोल है भाई। ओ यार पैनाडोल सलून आ या मेडिकल स्टोर आ? जशांदे वाली भैन शाम। अबे पता नहीं की खाता तू, किस किस किस्म नहीं तेरी बदगम ही आई जाती है तेरे मुंह चो, अगले दिन मुंह तो सुट्टी जाता तू। भाई जशांदे वाली चाह मिल सकती? जुशांदे वाली चाह और सलून है, जुशांदे वाली चाह हिकमत की दुकान नहीं हैगी। हुण ध्यान नाल करी यार, टिशू ते खुदा दा ना जे बिमार बंदा तुसीं इत्थे लै आंदा, पता नहीं हस्पताल आ गया मैं कटिंग करान। हुण ध्यान करी यार, टिशू दे ओनू यार, टिशू देना भाई। बदतमीज आदमी ना होण ते सारा मूड खराब करके रख दिता। मूड भाजी तुसीं किहड़ा गाने सुन रहे, कटिंग करा रहे? ओ यार चुप करके कटिंग करा भरा मेरे, मेरे इन्हां कोल भी बदतमीजी ना कोई करा दे। बीमार रूह है तू। लता दा गाना सुन रहे थे तुसीं भाई? तबीयत खराब हो गई, बीमार हो गया भाजी अचानक। जे हुण तू निच मारी ना, मैं तेरियां ऐही लत्तां फड़ के ना घुमा के तेनू मैं बाहर सुट्टना ही। आराम दस दे घर को बीमार होवे तो बाहर कढ़ दी जाओ। ਉਹਨੂੰ ਸਮਝਾ ਯਾਰ, ਮੈਨੂੰ ਤੂੰ ਭਰਾ ਮੇਰੇ ਕਹੀ ਜਾਂਦਾ ਰਿਲੈਕਸ ਹੋ ਜਾ, ਰਿਲੈਕਸ ਹੋ ਜਾ। ਉਹ ਜਿਹੜਾ ਨਿੱਛਾ ਮਾਰਦਾ ਪਿਆ ਉਹਨੂੰ ਕਿਉਂ ਸਮਝਾਉਂਦਾ? ਉਹਨਾਂ ਨੂੰ ਪਰਾਂ ਰੱਖ, ਮੈਨੂੰ ਕਿੱਥੇ ਦੇਈ ਜਾਣਾ? ਆਪਣੀ ਜੇਬ ਵਿੱਚ ਪਾ। ਮੈਂ ਇਹਨਾਂ ਨੂੰ ਫੜਾ ਰਿਹਾ। ਇਹਨਾਂ ਨੂੰ ਫੜਾ ਰਿਹਾ ਤੂੰ? ਕਰੋ ਯਾਰ ਮੈਨੂੰ ਫਾਰਗ ਕਰ ਦਿਓ, ਮੈਂ ਜਾਣਾ। ਓਏ ਉਹ ਤੈਨੂੰ ਸਮਝ ਨਹੀਂ ਆਉਂਦੀ ਓਏ, ਉਹ ਕਿਹਦਾ ਫਜ਼ੂਲ ਆਦਮੀ ਯਾਰ ਤੂੰ। ਭਾਈ ਮੈਨੂੰ ਘਰ ਛੱਡੋ ਹੁਣ ਨਾ ਮੇਰੇ ਮੂੰਹ ਕਰਕੇ ਨਿੱਛ ਮਾਰੀ, ਮੈਂ ਤੈਨੂੰ ਕਹਿਤਾ ਹੀ। ਭਾਜੀ ਮੈਨੂੰ ਘਰ ਛੱਡੋ, ਮੇਰੀ ਤਬੀਅਤ ਨਹੀਂ ਠੀਕ। ਉੱਥੋਂ 1 1 2 2 ਬੁਲਾ ਲਾ, ਟੈ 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 ਕਰਕੇ ਤੈਨੂੰ ਲੈ ਜਾ।
ਉਹ ਭਾਜੀ ਤੁਸੀਂ ਵੀ ਉਹਦੇ ਨਾਲ ਰਲ ਕੇ ਉੱਥੇ ਕਟਿੰਗ ਕਰੋ, ਉਹਦੀ ਤਬੀਅਤ ਨਹੀਂ ਠੀਕ ਤੇ ਅਗਲੇ ਦੇ ਮੂੰਹ ਤੇ ਨਿਸ਼ਾ ਮਾਰਨਾ, ਅਗਲਾ ਵੀ ਬਿਮਾਰ ਹੋ ਗਿਆ ਯਾਰ, ਰੰਗ ਪੀਲਾ ਹੋ ਗਿਆ, ਜਰਕਾਨ ਹੋ ਗਿਆ ਉਹਨੂੰ। ਅਚਾਨਕ ਭਾਈ ਇੱਥੇ ਆ ਕੇ ਪਤਾ ਨਹੀਂ ਏਸੀ ਤੇਜ਼ ਆ ਤੁਹਾਡਾ, ਤਬੀਅਤ ਰਾਤੀ ਥੋੜੀ ਖਰਾਬ ਸੀ, ਇੱਥੇ ਆ ਕੇ ਜ਼ਿਆਦਾ ਹੋ ਗਈ। ਤਬੀਅਤ ਖਰਾਬ ਸੀ ਤੇਰੀ, ਹਾਂਜੀ ਦਵਾਈ ਨਹੀਂ ਲਈ ਤੇ ਵਾਲ ਘਟਾਉਣ ਆ ਗਿਆ। ਉਹ ਭਾਜੀ ਹੱਥ ਤੇਜ਼ ਚਲਾਓ ਜੀ, ਮੇਰਾ ਕੰਮ ਕਰੋ, ਮੈਂ ਤੇ ਜਾਵਾਂ। ਇਹ ਪਤਾ ਨਹੀਂ ਕਿੱਥੋਂ ਆ ਜਾਂਦਾ। ਓਏ ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਆ ਫੜ, ਆ ਹੋਰ ਲੈ ਫੜ, ਆ ਟਿਸ਼ੂ ਫੜ, ਇਹਨਾਂ ਨੂੰ ਮੂੰਹ ਲੈ ਕੇ ਰੱਖ, ਓਏ ਮੂੰਹ ਲੈ ਕੇ ਰੱਖ ਇਹਨਾਂ ਨੂੰ। ਭਾਈ ਜਦੋਂ ਨੇਛਾ ਮੈਨੂੰ ਦੱਸ ਦੋ, ਮੂੰਹ ਅੱਗੇ ਰੱਖ ਲਾ। ਇਹਦੇ ਮੂੰਹ ਤੇ ਛਿੱਕੂ ਚੜਾ ਜਦੋਂ ਨੇਛਾ ਵੇ, ਮੈਂ ਹੋਰ ਤੈਨੂੰ ਤੂੰ ਨਿਛ ਉਹ ਭਰਾ ਲੈ ਇਹਨੂੰ, ਮੈਨੂੰ ਪੜਾਈ ਜਾਂਦਾ ਉੱਥੇ ਰੱਖ ਕੋ। ਭਾਜੀ ਮੈਨੂੰ ਘਰ ਛੱਡੋ, ਮੇਰੀ ਤਬੀਅਤ ਨਹੀਂ ਠੀਕ। ਉਹ ਯਾਰ ਤੈਨੂੰ ਤੂੰ ਇੱਥੇ ਕਟਿੰਗ ਕਰਾਉਣ ਆਇਆ ਵਾ ਕਿ ਸਹੁਰੇ ਨੇ ਆਇਆ ਵਾ, ਉਹ ਤੈਨੂੰ ਘਰ ਛੱਡਣ ਵੀ ਜਾਣਗੇ। ਉਹ ਯਾਰ ਮੈਂ ਕੀ ਉਹਨੂੰ ਨਹੀਂ ਸਮਝਾਉਂਦਾ, ਮੈਨੂੰ ਕਹੀ ਜਾਂਦਾ ਭਾਜੀ ਹੌਲੀ ਬੋਲੋ ਹੌਲੀ ਬੋਲੋ। ਹੁਣ ਨਾ ਮੇਰੇ ਮੂੰਹ ਕਰਕੇ ਨਿਛ ਮਾਰੀ, ਮੈਂ ਤੈਨੂੰ ਕਹਿ ਤਾ ਹੀ, ਮੈਂ ਤੇਰੇ ਦੰਦ ਕੱਢ ਦਿਆਂਗਾ ਤਾਰੇ। ਟਿਸ਼ੂ ਦੇਣਾ ਭਾਜੀ? ਉਹ ਮੇਰੇ ਕੋਲ ਟਿਸ਼ੂ ਇੰਨੇ ਹੀ ਸਨ, ਉੱਥੋਂ ਲੈ ਇਹਨਾਂ ਕੋਲੋਂ ਟਿਸ਼ੂ ਦੇ ਇਹਨੂੰ। ਆਪਣਾ ਟੈਂਸੀ ਕੋ ਮਾਂ ਤੇਰੇ ਮੈਂ ਤੇਰੀਆਂ ਨਾਸਾਂ ਕੱਢਣ ਗਿਆ, ਮੈਂ ਤੈਨੂੰ ਦੱਸ ਦਿੱਤਾ ਹੀ। ਤੈਨੂੰ ਨਿਸ਼ਾਨ ਨਹੀਂ ਉਹ ਪਰਾਂ ਮੂੰਹ ਕਰਕੇ ਗਿਆ, ਉਹਨੇ ਮਾਰਦਾ ਤੂੰ ਨਿਸ਼। ਅੱਛਾ ਭਾਈ ਪਾਸਾ ਪਰਤ ਲਈਏ? ਪਾਸਾ ਪਰਤ ਲਈਏ ਕਿੱਦਾਂ? ਓਏ ਹੁਣ ਨਾ ਮੇਰੇ ਨਾਲ ਮੂੰਹ ਕਰੀ ਗਿਆ, ਮੈਂ ਤੈਨੂੰ ਕਹਿ ਦਿੱਤਾ ਹੀ। ਭਾਈ ਜਦੋਂ ਜ਼ੋਰ ਲੱਗਦਾ ਨਾ ਮੇਰੀ ਧੌਣ ਮੁੜ ਜਾਂਦੀ। ਜ਼ੋਰ ਕਿਉਂ ਲਾਉਣਾ ਵਾ? ਮੇਰੀ ਧੌਣ ਮੁੜ ਜਾਂਦੀ ਜਦੋਂ ਮੈਂ ਜ਼ੋਰ ਲਾਣਾ ਭਾਈ। ਸਾਈਕਲ ਚਲਾਉਂਦੇ ਤੂੰ ਜ਼ੋਰ ਲਾਉਂਦੇ, ਧੌਣ ਮੁੜ ਜਾਂਦੀ ਏ। ਅਰੇ ਓਏ ਓਏ ਏ ਨਹੀਂ Wait. ਮੇਰੀ ਤਬੀਅਤ ਅੱਜ ਹੀ ਖਰਾਬ ਹੋਣੀ ਸੀ। ਹੁਣ ਤੇਰੀ ਨਿਛ ਆਵੇ ਸਹੀ, ਜਿਹੜੀ ਮੈਂ ਤੇਰੀ ਤਬੀਅਤ ਹੁਣ ਖਰਾਬ ਕਰਾਂਗਾ ਨਾ, ਤੈਨੂੰ ਲੱਗ ਪਤਾ ਜਾਏਗਾ। ਤਬੀਅਤ ਖਰਾਬ ਹੋਣੀ ਸੀ, ਮੈਨੂੰ ਵੀ ਅੱਜ ਹੀ ਪਾਗਲ ਦੇ ਮੱਥੇ ਲੱਗਣਾ ਸੀ। ਭਾਜੀ ਤੁਹਾਡਾ ਵੀ ਹੱਥ ਨਹੀਂ ਚੱਲਣ ਡਿਆ, ਤੁਸੀਂ ਵੀ ਤੇਜ਼ ਚਲਾਓ, ਇਹ ਬਿਮਾਰੀ ਤੋਂ ਮੈਨੂੰ ਦੂਰ ਕਰ ਦਿਓ। ਭਾਜੀ ਕਾਵਾ ਮਿਲ ਸਕਦਾ ਇਸ ਟਾਈਮ? ਕਾਵਾ ਲੈਮਨ ਪਾ ਕੇ ਭਾਜੀ ਜਰਾ ਮਿਹਰਬਾਨੀ। ਉਹ ਤੂੰ ਕੋਟੇ ਹਜ਼ਾਰੇ ਹੋਟਲ ਤੇ ਆਇਆ, ਤੈਨੂੰ ਕਾਵਾ ਵੀ ਦਿਓ ਹੈ? ਉਹ ਕੈਦ ਕੱਟ ਕੇ ਆਇਆ। ਸੌਰੀ ਭਾਜੀ, ਮਾਸੀ ਕਦੀ ਜੁਸ਼ਾ ਨਾ ਮੰਗੀ ਜਾਣਾ, ਕਦੀ ਕੁਝ ਮੰਗੀ ਜਾ। ਮੂੰਹ ਪਰਾਂ ਰੱਖ, ਤੇਰੇ ਮੂੰਹ ਚ ਜਰਾਸੀ ਮਾਰਦੇ ਬਾਹਰ। ਵੇਖਣਾ ਕੀ ਆ? ਅੱਛਾ ਭਾਈ ਸਮਝ ਨਹੀਂ ਆਉਂਦੀ ਹੈ, ਨਿਸ਼ਾ ਮਾਰੀ ਜਾਂਦਾ। ਨਹੀਂ ਹੁਣ ਪਤਾ ਵੀ ਮਾਂ ਪਿਓ ਨੇ ਤਮੀਜ਼ ਹੀ ਸਿਖਾਈ ਇਹਨਾਂ ਨੂੰ। ਥੋੜਾ ਆਰਾਮ ਆ ਮੈਨੂੰ ਲੱਗਦਾ ਹੁਣ। ਚਲੋ ਸ਼ੁਕਰ ਹੈ। ਅਰੇ ਉਹ ਤੈਨੂੰ ਸਮਝ ਕਿਉਂ ਨਹੀਂ ਆਉਂਦੀ ਹੈ? ਭਾਜੀ ਰਹਿਣ ਦਿਓ, ਕਟਿੰਗ ਮੈਂ ਘਰੋਂ ਕਰਾ ਲਾਂਗਾ। ਤੈਨੂੰ ਮੌਤ ਦਾ ਫਰਿਸ਼ਤਾ ਯਾਦ ਕਰਨ ਡਿਆ, ਤੈਨੂੰ ਜਿੰਨੀਆਂ ਨਿਸ਼ਾਂ ਆਉਂਦੀਆਂ ਨੇ, ਤੈਨੂੰ ਹੋਰ ਕੁਝ ਵੀ ਨਹੀਂ ਹੋਣ ਡਿਆ। ਸਮਝਿਆ ਮੇਰੀ ਗੱਲ ਨੂੰ? ਜੇ ਹੁਣ ਤੈਨੂੰ ਮੈਂ ਆਖਰੀ ਵਾਰੀ ਸਮਝਾਉਣ ਡਿਆ, ਜੇ ਹੁਣ ਤੋਂ ਮੈਨੂੰ ਨਿਛ ਮਾਰੀ ਨਾ ਮੇਰੇ ਮੂੰਹ ਕਰਕੇ, ਹਾਂਜੀ ਹਾਂਜੀ, ਉਹ ਮੂੰਹ ਪਰਾਂ ਰੱਖ, ਹਵਾ ਆਉਂਦੀ ਆ, ਮੈਨੂੰ ਵੀ ਬਿਮਾਰ ਕਰਨਾ ਹੀ। ਜੇ ਹੁਣ ਤੂੰ ਉਹ ਬਿਮਾਰੀਆਂ ਫੈਲਦੀਆਂ ਭਰਾ ਮੇਰੇ, ਤੈਨੂੰ ਕਿਉਂ ਨਹੀਂ ਸਮਝ ਆਉਂਦੀ ਇਸ ਗੱਲ ਦੀ? ਤਬੀਅਤ ਨਹੀਂ ਠੀਕ। ਅੰਬਾਸਾ ਕਰੋਨੇ ਤੋਂ ਜਾਨ ਛੁੱਟੀ ਹੈ, ਇਹਨਾਂ ਵਜ੍ਹਾ ਤੋਂ ਕਰੋਨਾ ਫੈਲਿਆ। ਤੂੰ ਵੀ ਉਹੀ ਕੰਮ ਕਰਨਾ ਪਿਆ ਯਾਰ। ਪਰ ਮੈਂ ਤੇਰੇ ਜੁੱਤੀ ਮਾਰ ਦੇਣੀ ਲਾ ਕੇ। ਹੁਣ ਨਾ ਕਰੀ ਮੇਰੇ ਨਾਲ ਕੋਈ ਕੰਮ। ਫੜਾ ਯਾਰ ਇਹਨੂੰ ਟਿਸ਼ੂ, ਆਪਾਂ ਲੱਗਿਆ ਇਹਨੂੰ ਪੂਰਾ ਹੀ ਫੜਾ ਦੇ, ਇਹਦਾ ਮੂੰਹ ਖੋਲ ਕੇ ਇਹਦੇ ਵਿੱਚ ਦੇ ਦੇ। ਭਾਈ ਰੱਖੋ ਭਾਈ, ਪੜਨਾ ਭਾਈ। ਉਹ ਮੈਨੂੰ ਕਿਉਂ ਫੜਾਈ ਜਾਂਦਾ? ਮੈਂ ਤੈਨੂੰ ਕੀ ਦੱਸਣਾ? ਆਪਣੇ ਕੋਲ ਆ ਟਿਸ਼ੂ, ਥੁੱਕਾ ਵੀ ਮੇਰੇ ਤੇ, ਨਿਸ਼ਾਨ ਵੀ ਮੇਰੇ ਤੇ ਟਿਸ਼ੂ ਵੀ ਮੈਨੂੰ। ਜਲਦੀ ਕਰ ਦੋ ਭਾਈ, ਮੈਂ ਘਰ ਜਾਣਾ। ਬੰਦਾ ਐਨੀ ਦੇਰ ਚ ਉੱਠ ਜਾਈਦਾ, ਕਟਿੰਗ ਨਹੀਂ ਕਰਾਈ ਦੀ, ਨਿਕਲ ਜਾਈਦਾ ਹੁੰਦਾ।
ਬਿਮਾਰ ਬੰਦੇ ਨਾਲ ਇੰਜ ਨਹੀਂ ਕਰੀਦਾ ਹੁੰਦਾ ਭਾਜੀ। ਬਿਮਾਰ ਮੈਂ ਤੈਨੂੰ ਕੀਤਾ, ਤੂੰ ਮੈਨੂੰ ਕਰਨ ਲੱਗਾ ਬਿਮਾਰ। ਓਏ ਮੂੰਹ ਪਰ ਕਰ, ਮੂੰਹ ਪਰ। ਮੈਂ ਤੇਰੇ ਨਾ ਉਤੋਂ ਚੁੰਮਟੀ ਦੇ ਮੈਂ ਨਾਸਾਂ ਦੇ ਵਾਲ ਖਿਚਾਵਾਂ ਇਹਨੂੰ ਦੋ। ਓਏ ਮੂੰਹ ਪਰਾ ਕਰ ਲਾ, ਮੈਂ ਤੈਨੂੰ ਇੱਥੇ ਫਸ ਗਿਆ ਮੈਂ। ਉਹਨੂੰ ਨਹੀਂ ਸਮਝਾਉਂਦਾ, ਤੂੰ ਮੈਨੂੰ ਕਹੀ ਜਾਂਦਾ ਕੈਂਚੀ ਵੱਜੇਗੀ ਭਾਈ ਇੱਧਰ। ਚੰਗਾ ਤੇਰੀ ਵਾਹ ਪਿੱਛੋਂ ਲੀਕ ਹੋ ਜਾ ਤੇ ਤੈਨੂੰ ਨਿਛ ਨਹੀਂ ਆਏਗੀ। ਮੈਂ ਚਾਹਨਾ ਤੈਨੂੰ ਪਿੱਛੇ ਕੈਂਚੀ ਵੱਜੇ। ਬਸ 2 ਮਿੰਟ, ਉਹ ਅੱਗੋਂ 2 ਮਿੰਟ ਮੈਨੂੰ ਕਹੀ ਜਾਂਦਾ ਜਲਦੀ ਕਰ ਦੋ ਭਾਈ। ਇਹੋ ਜਿਹੇ ਕਸਟਮਰਾਂ ਦੀ ਘਰ ਜਾ ਕੇ ਕਟਿੰਗ ਕਰਿਆ ਕਰੋ, ਉੱਥੇ ਨਿਛਾ ਮਾਰੀ ਜਾਣ। ਤੁਸੀਂ ਅੱਜ ਨਹੀਂ ਸੀ ਆਉਣਾ ਭਾਈ, ਤੁਹਾਨੂੰ ਪਤਾ ਮੇਰੀ ਤਬੀਅਤ ਖਰਾਬ। ਉਹ ਮੈਨੂੰ ਕੀ ਪਤਾ ਵਾ, ਤੂੰ ਮੇਰਾ ਰਿਸ਼ਤੇਦਾਰ ਆ ਕਿ ਮੈਨੂੰ ਪਤਾ ਸੀ ਕਿ ਤੇਰੀ ਤਬੀਅਤ ਖਰਾਬ ਹੈ ਤੇ ਮੈਂ ਅੱਜ ਨਾ ਆਵਾਂ। ਹੈਂ ਵੜਦੇ ਪਹਿਲੇ ਵੇਖ। ਮੈਨੂੰ ਪਤਾ ਤੂੰ ਬਿਜਲੀ ਦਾ ਬਿੱਲ ਆ ਕਿ ਤੈਨੂੰ ਵੇਖਾਂ ਤੇ ਮੈਂ ਉੱਥੇ ਜਾਵਾਂ ਹੀ ਨਾ ਕਿ ਅੱਗੇ ਬਿਜਲੀ ਦਾ ਬਿੱਲ ਬੈਠਾ ਵਾ। ਭਾਈ ਅਵਾਮੀ ਜਗ੍ਹਾ ਵਾ, ਕੁਛ ਵੀ ਹੋ ਸਕਦਾ ਕਿਸੇ ਬੰਦੇ ਨੂੰ। ਉਹ ਅਵਾਮੀ ਜਗ੍ਹਾ ਤੇ ਮੈਂ ਨਿਛਾ ਕਿਸੇ ਦੇ ਮੂੰਹ ਤੇ ਮਾਰਦਿਆਂ ਨਹੀਂ ਬੰਦਿਆਂ ਨੂੰ। ਇੱਕ ਬੈਂਕ ਜਾਓ ਤੇ ਉੱਥੇ ਕੋਈ ਬਿਮਾਰ ਹੋਵੇ ਤੇ ਬੰਦੇ ਬਾਹਰ ਕੱਢ ਦਿੰਦੇ। ਬੰਦੇ ਬਾਹਰ ਕੱਢ ਦਿੰਦੇ ਆ। ਮੇਰੇ ਇਹ ਜੇ ਬਦਤਮੀਜ਼ ਨੂੰ ਕਰਨ ਦਿੰਦੇ ਆ। ਓਏ ਫੜਾ ਦਾ ਮਾਰੀ ਨਾ ਨਾਸਾਂ 'ਚ ਕੈਂਚੀ ਤੇ ਛੱਡ ਦਿਓ ਤੁਸੀਂ। ਨਹੀਂ ਹੁਣ ਠੀਕ ਹੈ, ਹੁਣ ਮਾਰਨੇ ਸੀ ਤੂੰ ਮੇਰੇ ਨਾਲ ਕਰਕੇ। ਚੱਲ ਨਾ ਹੋਵੇ ਤੇ ਛੱਡ ਦੇ ਛੱਡ। ਚਲੋ ਭਾਜੀ ਤੁਸੀਂ ਇਹ ਵੇਖੋ ਕਟਿੰਗ ਕਰੋ, ਮੈਂ ਜਾਵਾਂ, ਇਹਨੇ ਨਹੀਂ ਜੇ ਜਾਣਾ ਇੱਥੋਂ। ਚਲੋ। ਔਰ ਤੈਨੂੰ ਸਮਝ ਕਿਉਂ ਨਹੀਂ ਆਉਂਦੀ ਉਹ ਇਸ ਗੱਲ ਦੀ? ਮੈਂ ਤੇਰੀਆਂ ਨਾਸਾਂ ਕਿਤੇ ਲੈਣੀਆਂ, ਮੈਂ ਤੈਨੂੰ ਕਿਹੜੇ ਹੁਣ ਤੂੰ ਕਿੱਥੇ ਕਿੱਦਾਂ ਦੇ ਨਾਸਾਂ ਇੱਥੇ ਵਰਤਦੀ ਨਾਸਾਂ ਜਿਹੜੀਆਂ ਮੈਂ ਤੇਰੀਆਂ ਨਿੱਖਾਂ ਜਿਹੜੀਆਂ ਵੱਜਦੀਆਂ ਨਾ ਮੈਂ ਖਿੱਚ ਦੇਣੀਆਂ ਇੱਥੋਂ। ਹੁਣ ਮੇਰੇ ਨਿੱਛ ਮਾਰਦਾ ਰਹੇ ਤੂੰ ਇਹ ਤੇ ਤੂੰ ਕਿਉਂ ਨਹੀਂ ਸਮਝਾਉਂਦਾ? ਤੂੰ ਅਕਸਰ ਕਹੀ ਜਾਣਾ ਚੁੱਪ ਕਰ ਜਾ ਭਾਜੀ, ਚੁੱਪ ਕਰ ਜਾ। ਮੈਂ ਤੇਰੇ ਇੰਨੇ ਨਾਸਾਂ ਨੂੰ ਪਾ ਕੇ ਨਾ ਖਿੱਚਦਾ ਨਹੀਂ। ਹੁਣ ਮੈਨੂੰ ਮੇਰੇ ਨਿੱਛ ਮਾਰੀ ਤੇ ਬਿਮਾਰ ਕਰਤਾ ਤਾ ਮੈਨੂੰ। ਬਿਮਾਰ ਆ ਗਿਆ, ਹਸਪਤਾਲੋਂ ਚੁੱਕ ਕੇ ਲਿਆਂਦਾ ਇਹਨੂੰ ICU 'ਚ ਦਾਖਲ ਕਰਾਓ ਚਵਲ ਨੂੰ। ਉਹ ਭਾਜੀ ਤੁਸੀਂ ਤਾਂ ਕਰ ਦਿਓ ਮੇਰੀ, ਮੈਂ ਤੇ ਜਾਵਾਂ। ਉਹਨੂੰ ਜਲਦੀ ਹੈਗੀ ਭਾਜੀ, ਕਰ ਦਿਓ। ਕਰੋ ਭਾਜੀ, ਕਰ ਦੋ ਭਾਜੀ, ਇਹਦੀ ਕਰ ਦਿਓ ਪਹਿਲੇ। ਸਾਰੇ ਗਾਹਕ ਛੱਡ ਦਿਓ, ਪਹਿਲੇ ਇਹਦੀ ਕਟਿੰਗ ਕਰ ਦਿਓ ਇਕੱਲੇ ਦੀ। ਮੇਰੀ ਕਟਿੰਗ ਰਹਿਣ ਦੇ ਤੂੰ। ਵਾਰੀ ਵਾਰੀ ਸਾਰੇ ਗਾਹਕਾਂ ਦੀਆਂ ਕੁਰਸੀਆਂ ਤੇ ਜਾ ਕੇ ਉਹਨਾਂ ਦੇ ਮੂੰਹ ਤੇ ਨਿੱਛਾ ਮਾਰ ਕੇ ਸ਼ੇਵ ਨਰਮ ਕਰ ਦੇ। ਉਹ ਸ਼ੇਵ ਕਰੀ ਜਾਣਗੇ। ਗੱਲਾਂ ਤੈਨੂੰ ਬੜੀਆਂ ਆਉਂਦੀਆਂ ਇੱਥੇ। ਤੇਰਾ ਨਾਲ ਡਿਟੋਲ ਆ, ਐਡਾ ਸਾਫ ਸੁਥਰਾ ਬੰਦਾ ਤੂੰ। ਤੇਰਾ ਨਾ ਬਹੁਤ ਬਕਰਾ ਨਿੱਛਾ ਮਾਰੀ ਜਾਂਦਾ। ਹੈਂ ਮੈਨੂੰ ਮੱਥੇ ਨਾਲ ਤੈਨੂੰ ਤੇ ਨਿੱਛਾ ਲੱਗਣ ਨਾ ਹੋਵੇ, ਘਰ ਨਾ ਵੜੀ, ਆਪਣੇ ਖਾਨਦਾਨ ਛੱਡਦੇ, ਆਪਣਾ ਘਰ ਛੱਡਦੇ। ਮੈਂ ਦਵਾਈ ਲਾਂਗਾ, ਮਾਸਕ ਲਾਵਾਂਗਾ, ਕਿਸੇ ਦੇ ਸਾਹਮਣੇ ਨਹੀਂ ਜਾਣਾ। ਤੇਰੇ ਹਰ ਬਦਤਮੀਜ਼ ਆਦਮੀ ਨਹੀਂ ਆ। ਓਏ ਤਮੀਜ਼ ਕਰੀਏ। ਐਸੇ ਖਾਰਸ਼ ਹੋਈ ਨਾ। ਮੈਂ ਤੈਨੂੰ ਕਿਹਾ ਮੈਂ ਤਮੀਜ਼ ਨਾਸਾ ਖਿੱਚ ਦੇਣੀ ਮੈਨੂੰ ਨਾਸੇ ਤੇ। ਮੇਰੇ ਨਾਲ ਹੁਣ ਨਿੱਛ ਮਾਰੀ ਤੂੰ ਤੇ। ਨੱਕ 'ਚ ਖਾਰਸ਼ ਹੋਈ ਸੀ ਭਾਈ। ਖਾਰਸ਼ ਹੋ ਰਹੀ ਸੀ? ਤੁਸੀਂ ਪਾਗਲ ਸਮਝਿਆ ਮੈਨੂੰ, ਬੇਵਕੂਫ ਸਮਝਿਆ ਨਾ ਤੁਸੀਂ ਮੈਨੂੰ। ਭਾਜੀ ਕੰਨ ਕੱਟਿਆ। ਉਹ ਲੈ ਕੰਨ ਧੱਕੇ ਨਾਲ ਕੱਟਿਆ ਨਾ, ਤੂੰ ਵੀ ਉਹਦੇ ਨਾਲ ਦਾ ਹੀ ਹੋ ਗਿਆ ਭਾਈ। ਮੈਨੇ ਮੇਰਾ ਵੀ ਕਟਾਉਣਾ ਨਾਲ ਆਪਣਾ ਤੇ ਤੇਰਾ ਮੈਂ ਨੱਕ ਕੱਟਣਾ ਹੀ, ਨੱਕ ਜਿੱਥੋਂ ਤੂੰ ਥੁੱਕਾ ਸੁੱਟਦਾ ਹੰਸਾ ਕਰਕੇ ਮੇਰੇ ਤੇ। ਹੁਣ ਆਖਰੀ ਵਾਰੀ ਤੈਨੂੰ ਮੈਂ ਕਿਹਾ ਤੇਰੀ ਹੁਣ ਨਾ ਮੇਰੇ ਤੇ ਨਿੱਛ ਮਾਰੀ। ਨਹੀਂ ਹੈ Ah, shit!